अस्सलाम वालेकुम। हाँ जी, की हाल चाल ने? ठीक हो? वीडियो का टाइटल वेख के तुहानू अंदाजा हो गया होएगा वीडियो च असीं अज की करना है। कौन ज़ैरियो कार्ड? ज़ैरियो की करना है? ज़ैरियो नहीं ज़ैरियो की नहीं जरूरत है। अज असीं जा रहे हैं बीच ते। सानू छुट्टियां होइयां हन, समर वेकेशन, बीच पार्टी अज इंजॉय करने जा रहे हैं हम। तो रैडी शैडी हो गए हैं, हुण सुबह के 10 बजे ने, रैडी शैडी हो गए हैं। हुण असीं निकल आए हैं घरों। बाकी भी सारे नाल ही ने। बिल्ला जी हैलो कर दिओ। गुज्जर साहब भी नाल ने, अलवी साहब भी नाल ने, हरून भी नाल है, शानी भी रैडी होया अज, पूरा हैवी वाला रैडी होया। हाँ जी, स्टेशन ते गए हैं असीं पहुँच। हुण ट्रेन इत्थों फड़ने तो फड़ के किन्ने बजे 44 की ट्रेन है, फड़ के असीं निकलांगे। तो तुसीं देख रहे होगे दाड़ी किधर गई है। जिन्नी देर तक असीं जापान आ, साडी दाड़ी नहीं रहन देनी है ना। मैं हिसाब ला लिया इन्हां दा ना, इन्हां नहीं दाड़ी रहन देनी है। वध गई यार, दाड़ी बहुती वध गई ही। कट वगैरह इन्हां नूं करना नहीं आंदा, फिर सानूं लुहानी पई है। हुण ते जा रहे हैं ट्रेन वाल असीं। कोई नहीं, घर की खेती है, फिर आ जाएगी, मसला नहीं है। इंज ही गुजारा करो हुण तुसीं भी। 44 ट्रेन साड़ी। चेक करो स्टेशन कितने हैवी स्टेशन है इनके। 44 ट्रेन है, 10:44 आ गई है, बल्कि ट्रेन का ड्राइविंग का आ गया, ट्रेन आ गई है। ये सारे नाल आ गए ने, पहुँच गए ने। तो हुण बहने ट्रेन च, वो स्टेशन अगे जाना है, जाके तो फिर मिलने हैं। ओके, एडे असीं गल्लां च खुब्बे हैं वाशो, असीं गलत ट्रेन ते बैठ चले हाँ। हाँ जेओ लाइन ते जाना सी, असीं जेबी लाइन ते आ गए हैं। वो सामने जेओ लाइन ना, उधर जाना है। इधर जे होए वो सामने जे, वो वेखा जेओ लाइन, उत्थे जाना है हुण। हाँ, कल साडा हैप्पी इंडिपेंडेंस डे इत्थे लंघ गया, मनाया कोई नहीं। असीं अज मनाउण जा रहे हैं हैप्पी इंडिपेंडेंस डे। साडे सारे वालों हैप्पी इंडिपेंडेंस डे, 15 अगस्त इंडिया दे नाल। यानी कह दिओ तुसीं भी 14 अगस्त 1947 को पाकिस्तान बना। ये किहड़ा 14 अगस्त पे हुंदा? ये किहड़ा इतने सारे खलो के सामने एक करी कहो ना। ओए ਉਹ ਤੁਹਾਨੂੰ ਕਹਿਣਾ ਚਾਹੀਦਾ ਸੀ ਯੂ ਜਿਹੜਾ ਮੈਨੂੰ ਯਾਰ ਲਾ ਹਲਾਣਾ ਜੇ ਸਾਰਿਆਂ ਦੇ ਯਾਰ। ਬਾਬਾ ਜੁੜ ਗਿਆ ਤੁਹਾਨੂੰ। ट्रेन च असीं बह गए हैं बाचों। एक स्टेशन है वे जेह्ड़ा सुखनामा तो इनाबे स्टेशन है, उधर उतरना है। फिर बस च बहना है, बस च बह के फिर बीच पहुँचांगे। जी ट्रेन तो गए असीं उतर, हुण असीं जा रहे हैं बस अल। बस च बवांगे तो सीधा बीच से पहुँच जावांगे। लो जी बाशो, बस स्टैंड पे हम गए हैं पहुँच। तो मुझे जिधर तक लग रहा है ये वाली बस जो आ रही है ना सामने, ये वाली बस हमारी बस ही है। ऐ सारे जा रहे हैं, पूल पार्टी तो नेपाली भी जा रहे जो बाशो। ये बाशो काई हिंद पार्क पूल, इधर इसमें हम बैठेंगे अब। तो बैठ के हम जाएंगे पूल पे। आज पूल पार्टी होगी, बीच पार्टी होगी। बाकी जाके तुहानू मिलने हैं, तुहानू बस भी विखाने की सिस्टम है, बस का कार्ड उत्थे बाकी जाके तुहानू मिलने हैं। देखो बस तुर पवो तुसीं भी। अब हम बस के अंदर ये लगाने लगे हैं, कार्ड लग गया है हमारा। अब हम बस में बैठेंगे और बैठ के हम जाएंगे अब।
ਹਾਂਜੀ ਬਾਸ਼ੋ ਅਸੀਂ ਗਏ ਆ ਪਹੁੰਚ। ਹੁਣ ਸਾਰੇ ਉਹ ਬੱਸ ਤੇ ਆਏ ਸੀ। ਇਹ ਸਾਹਮਣੇ ਪਾਰਕ ਹੈ, ਕਾਫੀ ਵੱਡੇ ਹੀ ਪਾਰਕ ਹੈ। ਉਹ ਸਾਹਮਣੇ ਪਾਰਕਿੰਗ ਪੂਰਕਿੰਗ ਚੈੱਕ ਕਰੋ ਤੁਸੀਂ। ਹੈਵੀ ਸੀਨ ਹੈ ਪੂਰਾ, ਚੈੱਕ ਕਰਨੇ ਆ ਜਾ ਕੇ ਹੁਣ ਅੰਦਰ ਕੀ ਹਿਸਾਬ ਕਿਤਾਬ ਹੈ। ਉਹ ਸਾਹਮਣੇ ਮੈਪ ਬਣਿਆ ਤੇ ਵਾਹ ਹੀ ਵੱਡਾ ਹੈ ਨਾ, ਆਹ ਹੈਵੀ ਸੀਨ ਹੈ। ਉਹ ਪਰਲੇ ਪਾਸੇ ਬੀਚ ਵੀ ਜੇ ਨਾ ਹੋਵੇ। ਤੇ ਬਾਕੀ ਅੰਦਰ ਜਾ ਕੇ ਮਿਲਨੇ ਆ ਤੁਹਾਨੂੰ, ਕੀ ਹਿਸਾਬ ਕਿਤਾਬ ਹੈ ਵਿਖਾਣੇ ਆ ਨਾਲੇ ਤੇ। ਓਕੇ ਲੋ ਜੀ ਬੀਚ ਹੀ ਗਏ ਆ ਪਹੁੰਚ। ਬਹੁਤੀ ਗਰਮੀ ਹੋਵੇ ਉਹ ਵਾਟਰਫਾਲ ਵੀ ਕੇ ਬਾਕੀ ਉਧਰ ਬੱਤੀਆਂ ਦੇਖਣੇ ਆ ਗਏ ਹੈ। ਚੈੱਕ ਕਰੋ ਬਾਸ਼ੋ ਪੂਰਾ ਹੈਵੀ ਬੋਲ ਹੈ। ਓਏ ਕਿਆ ਬਾਤ ਹੈ, ਕਿਆ ਬਾਤ, ਕਿਆ ਬਾਤ। ਚੈੱਕ ਕਰੋ ਬਾਸ਼ੋ ਸੀਨ ਤੁਹਾਨੂੰ ਵਿਖਾਉਂਦੇ ਆ ਸਾਰਾ ਟੋਟਲ ਸੀਨ ਵਿਖਾਵਾਂਗੇ। 5 ਵਜੇ ਤੱਕ ਅਸੀਂ ਇੱਥੇ ਹੀ ਆ। ਹੁਣ ਅਸੀਂ ਤੇਰਾ ਜਗ੍ਹਾ ਜੁਗਾ ਲੱਭ ਲਈਏ ਪਹਿਲਾਂ, ਫਿਰ ਵਲੌਗ ਬਣਾਉਂਦੇ ਆ। ਓਕੇ ਅਸੀਂ ਗਏ ਆ ਪਹੁੰਚ। ਕੱਪੜੇ ਛਪੜੇ ਆਹ ਚੇਂਜ ਕਰ ਲਏ ਨੇ ਸਾਰਿਆਂ ਨੇ, ਕੱਚੇ ਛਿੱਚੇ ਪਾ ਲਏ ਨੇ ਹੁਣ। ਤੇ ਇਹ ਵੇ ਪਾਰਕ, ਇਹ ਵੇ ਪੂਲ ਪਾਰਕ। ਇਹਨਾਂ ਅੱਗੇ ਸੀ ਸਾਈਡ ਪਾਰਕ ਹੈ, ਮਤਲਬ ਪੂਲ ਏਰੀਆ ਵਾਲਾ ਸਾਰਾ ਪੂਲ ਏਰੀਆ। ਤੇ ਪਰਲੇ ਪਾਸੇ ਇਹਦੇ ਤੋਂ ਪਰਲੇ ਪਾਸੇ ਬੀਚ ਹੈ। ਹੁਣ ਅਸੀਂ ਬੀਚ ਵਾਲੇ ਪਾਸੇ ਜਾ ਰਹੇ ਹਾਂ ਕਿਉਂਕਿ ਮੈਂ ਪਹਿਲਾਂ ਉੱਧਰੋਂ ਹੋ ਆਈਏ। ਤੇ ਫਿਰ ਇਹਨਾਂ ਦੇ ਲਹਿਦਾ 4 ਪੋਰਸ਼ਨ ਨੇ ਇਹਦੇ, ਇੱਕ ਪਾਰਕ, ਇੱਕ ਬੀਚ, ਇੱਕ ਪੂਲ, ਇੱਕ ਬਾਰਬੀਕਿਊ ਵਾਲਾ ਸੀਨ ਚੱਕਰ ਹੈ ਪੂਰਾ ਨਾ, ਰੈਸਟੋਰੈਂਟ ਵਗੈਰਾ। ਤੇ ਵੇਖੋ ਹੁਣ ਅਸੀਂ ਉੱਧਰ ਪਰਲੇ ਪਾਸੇ ਜਾਂਦੇ ਹਾਂ ਪਹਿਲਾਂ ਬੀਚ ਵਾਲੇ ਪਾਸੇ, ਫਿਰ ਉੱਧਰੋਂ ਇੱਧਰ ਆਵਾਂਗੇ ਨਾਲ। ਪੂਰਾ ਹੈਵੀ ਸੀਨ ਹੈ ਬਾਸ਼ੋ। ਅਸੀਂ ਗਏ ਆ ਪਹੁੰਚ ਬੀਚ ਤੇ। ਚੈੱਕ ਕਰੋ ਨਜ਼ਾਰੇ, ਤੁਹਾਡਾ ਜ਼ਹਿਰ ਸੜ ਜੇ। ਚੈੱਕ ਕਰੋ ਬਾਸ਼ੋ ਬੀਚ ਤੇ ਹੀ ਗਏ ਆ ਪਹੁੰਚ। ਚੈੱਕ ਕਰੋ ਬਾਸ਼ੋ, ਬੰਦੇ ਦੇ ਪੁੱਤਰ ਬਣੋ। ਬੀਚ ਚੈੱਕ ਕਰੋ ਬਾਸ਼ੋ, ਪੂਰਾ ਹੈਵੀ ਮਾਹੌਲ ਹੈ ਬੀਚ ਤੇ। ਓਏ ਕਿਆ ਨਜ਼ਾਰੇ ਨੇ, ਕਿਆ ਨਜ਼ਾਰੇ ਨੇ। ਹੈਵੀ ਹੈ ਬਾਸ਼ੋ, ਹੈਵੀ ਮਾਹੌਲ ਹੈ, ਹੈਵੀ। ਜਾਨੇ ਉਹ ਸਾਹਮਣੇ ਬੜਾ ਹੈਵੀ, ਉਹ ਵੇਖਿਆ ਸੀ ਤਸਵੀਰਾਂ ਵੀਡੀਓ ਤੇ। ਹਾਂ ਉਹ ਬੜਾ ਹੈਵੀ ਨਿਜ਼ਾਮ ਬਣਾਇਆ, ਉੱਥੇ ਜਾ ਫੋਟੋ ਸ਼ੂਟ ਵੀ ਹੋਏਗਾ। ਇੰਨਾ ਵੱਧ ਪਹੁੰਚ ਗਏ ਅਸੀਂ ਬੀਚ ਤੇ ਹੁਣ। ਤੇ ਚੈੱਕ ਕਰੋ ਵਿਊ, ਪੂਰਾ ਹੈਵੀ ਵਿਊ ਹੈ ਬਾਹਰ। ਤੁਸੀਂ ਵੀ ਆਓ, 35 ਲੱਖ ਖਰਚੋ, ਆਦਮੀ ਇੱਕ ਵਾਰੀ ਆਓ। 35 ਲੱਖ ਖਰਚ ਕੇ ਤੇ ਨਾ ਆਓ, ਪੈਸੇ ਕਮਾਉਣ ਨਾ ਆਓ। ਪੈਸੇ ਕੀ ਕਰਦੇ, ਸਾਰੀ ਉਮਰ ਪੈਸੇ ਹੀ ਕਮਾਣੇ। ਨਹੀਂ ਸਾਨੂੰ ਸਮਰ ਵਕੇਸ਼ਨ ਹੋਈ ਆ, ਛੁੱਟੀਆਂ ਆਈਆਂ ਹਨ। ਅਸੀਂ ਕਿਹਾ ਚਲੋ ਫਿਰ ਟੁਰ ਹੀ ਆਈਏ। ਵਾਹਵਾ ਦੇਰ ਦਾ ਬੀਚ ਦਾ ਪਲਾਨ ਬਣਾਉਂਦੇ ਹਾਂ। ਫਿਰ 3 ਲੱਖ ਅਸੀਂ ਆ ਹੀ ਗਏ ਆ। ਉਹ ਅੰਦਰ ਪੂਲ ਵੇ ਸਾਰਾ ਪਾਰਕ ਹੈ, ਉਹ ਬਹੁਤ ਵੱਡਾ ਪਾਰਕ ਹੈ, ਉਹ ਐਂਡ ਤੱਕ ਪਾਰਕ ਹੈ। ਵਲੌਗ ਬੜਾ ਅਹਿਮ ਹੈ, ਤੁਹਾਨੂੰ ਮੈਂ ਬੜੀਆਂ ਸ਼ੈਵਾਂ ਪਾਵਾਂਗੇ। ਆ ਨਾ ਹੈ ਤੁਸੀਂ ਵੇਖੋ ਤੇ ਲਾਈਕ ਵੀ ਨਾ ਕਰੋ, ਹਾਂ ਲਾਈਕ ਸਬਸਕ੍ਰਾਈਬ ਕਰਿਆ ਕਰੋ। ਤੁਹਾਨੂੰ ਆਉਣ ਵਾਲੇ ਵਕਤ ਦਾ ਫਿਊਚਰ ਤੁਹਾਨੂੰ ਦੱਸਣਾ ਨਾ ਜਪਾਨ। ਹਾਂ ਦੱਸ ਰਿਹਾ ਤੁਹਾਨੂੰ, ਜਿੰਨੇ ਬੜੇ ਟੋਕੀਓ ਆਣਾ ਨਾ ਸਾਡੇ ਵਲੌਗ ਵੇਖਿਆ ਕਰੇ ਤੇ ਇੱਥੇ ਜਗ੍ਹਾ ਫਿਰਿਆ ਟੁਰਿਆ ਕਰੇ, ਖਾਣ ਪੀਣ ਨੂੰ ਨਾ ਬਣਾਈਏ। ਤੇ ਹੁਣ ਕੀ ਹੈ, ਕੁਛ ਕੰਮ ਤਾਂ ਸਾਰੀ ਉਮਰ ਕਰਨਾ, ਪਾਕਿਸਤਾਨ ਨਹੀਂ ਕਰ ਸਕਦੇ ਹੋ। ਐ ਵੇਖੋ ਬਾਸ਼ੋ ਹਾਂ ਧੋ ਲਿਆ ਹੁਣ। ਹਾਂ ਇੱਥੇ ਸਾਰਿਆਂ ਨੂੰ ਲਿਆ ਤੇ ਬੀਚ ਦਾ ਹੁਣ ਮੇਰੀ ਸਲਾਹ ਸੀਨ ਬਸ ਕਰੀਏ, ਕਿਉਂਕਿ ਪਾਣੀ ਬਹੁਤ ਇਹਦਾ ਨਾ ਖੱਟਾ ਖਾਰਾ ਪਾਣੀ ਹੈ, ਨਮਕ ਵਾਲਾ।
ਬੀਚ ਦਾ। ਹੁਣ ਸਾਡੀ ਸਲਾਹ ਹੈ ਕਿ ਅਸੀਂ ਅੰਦਰ ਜਾਈਏ ਪੂਲ ਦੇ, ਉੱਥੇ ਜਾ ਕੇ ਇੰਜੋਏ ਕਰੀਏ। ਉਹ ਪਾਣੀ ਵੀ ਸਾਫ਼ ਹੈ, ਮਾਹੌਲ ਵੀ ਅੱਛਾ, ਨਾਲ ਤੁਹਾਨੂੰ ਮਾਹੌਲ ਵੀ ਦਿਖਾਉਂਦੇ ਆ ਪੂਲ ਦਾ। ਤੇ ਮੇਰੀ ਸਲਾਹ ਅੰਦਰ ਹੀ ਜਾਈਏ ਹੁਣ ਨਾ, ਇੱਥੇ ਨਹੀਂ ਏਡਾ ਹੀ ਚਸਮੀ ਆਈ ਹੈ ਬੀਚ 'ਤੇ। ਠੀਕ ਸੀਨ ਸੀ ਕੀ ਸੀ ਉਹ ਵੇਖੋ ਗੁੱਜਰ ਹੀ ਨਹਾ ਰਹੇ ਨੇ ਉੱਥੇ ਲੱਗੇ ਨੇ ਬਾਂਦਰ ਦੇ ਬੱਚੇ। ਅਸੀਂ ਵੀ ਜਾਂਦੇ ਹਾਂ ਉੱਥੇ ਨਹਾ ਲਈਏ ਥੋੜੀ ਦੇਰ, ਅਸੀਂ ਵੀ ਇੱਥੇ ਤੇ ਫਿਰ ਅਸੀਂ ਅੰਦਰ ਜਾਂਦੇ ਹਾਂ। ਓਕੇ ਅੰਦਰ ਜਾ ਕੇ ਮਿਲਦੇ ਹਾਂ। ਬਾਸ਼ਾ ਜਪਾਨੀ ਵਾਲਾ ਸਾਡਾ ਮੈਚ ਲੱਗ ਗਿਆ, ਬੜਾ ਫੁੱਟਬਾਲ। ਬੀਚ ਤੋਂ ਹੋ ਗਏ ਆ ਅਸੀਂ ਫਾਰਗ ਹੁਣ। ਅੱਛੀ ਸੀ ਬੀਚ, ਹੈਵੀ ਮਾਹੌਲ ਸੀ ਸਾਰਾ, ਉੱਥੋਂ ਫਾਰਗ ਹੋ ਗਏ ਆ ਹੁਣ ਅਸੀਂ ਅੰਦਰ ਜਾ ਰਹੇ ਹਾਂ। ਇਹ ਸਾਡੀ ਦੋਸਤ ਹੈ, ਚੱਲੇ ਆ ਹੁਣ ਅਸੀਂ ਅੰਦਰ ਪੂਲ ਪਾਰਟੀ ਇੰਜੋਏ ਕਰਨ, ਤੇ ਅੰਦਰ ਜਾ ਕੇ ਤੁਹਾਨੂੰ ਮਾਹੌਲ ਚਲ ਵਿਖਾਉਂਦੇ ਆ। ਲੋ ਜੀ ਪੂਲ ਅਸੀਂ ਪਹੁੰਚ ਗਏ ਆ ਹੁਣ, ਚੈੱਕ ਕਰੋ ਪੂਲ ਦੇ ਨਜ਼ਾਰੇ। ਹੈਵੀ ਪੂਲ ਹੈ ਪੂਰਾ, ਬਾਦਸ਼ਾਹ ਬਹੁਤ ਹੀ ਵੱਡਾ ਪੂਲ ਹੈ। ਉਹ ਉੱਥੇ ਉੱਤੇ ਜਾਵਾਂਗੇ ਹੁਣ ਸਲਾਈਡਾਂ ਤੇ ਤੁਹਾਨੂੰ ਪੂਰਾ ਵਿਖਾਵਾਂਗੇ ਵਿਊ ਇੱਕ ਵਾਰੀ। ਬਹੁਤ ਹੈਵੀ ਪੂਲ ਹੈ ਬਾਦਸ਼ਾਹ, ਚੈੱਕ ਕਰੋ ਸਾਰੇ ਪਾਰਟ ਤੁਹਾਨੂੰ ਹੌਲੀ ਹੌਲੀ ਵਿਖਾਉਂਦੇ ਆ। ਬੱਚਿਆਂ ਦਾ ਏਰੀਆ ਉਹਨਾਂ ਬਣਾਇਆ, ਛੋਟੇ ਬੱਚਿਆਂ ਦਾ। ਤੇ ਇਹ ਵਿੱਚੋਂ ਲਾਈਨ ਇੱਕ ਜਾ ਰਹੀ ਆ, ਪੂਰੇ ਪੂਲ ਦੇ ਵਿੱਚੋਂ ਘੁੰਮ ਕੇ ਆਉਂਦੀ ਹੈ ਪੂਰੀ ਲਾਈਨ ਇਹ ਵਾਲੀ। ਤੇ ਉਹ ਸਲਾਈਡਾਂ ਵਗੈਰਾ ਨੇ ਸਾਰੀਆਂ, ਹੈਵੀ ਮਾਹੌਲ ਹੈ ਵੀ। ਤੇ ਜਾਂਦੇ ਆ ਸਲਾਈਡ ਤੇ ਵੀ ਹੁਣ, ਪਰਲੇ ਪਾਸੇ ਵੀ ਜਾ ਕੇ ਨਹਾਉਂਦੇ। ਬਾਦਸ਼ਾਹ ਪੂਰਾ ਹੈਵੀ ਸੀਨ ਹੈ। ਇਹ ਚੈੱਕ ਕਰੋ ਹੁਣ, ਇਹ ਪਤਾ ਨਹੀਂ ਕੀ ਸ਼ੈ ਵੇ, ਕਿੱਥੇ ਟੱਪ ਕੇ ਜਾਣਾ ਇਹਨੇ, ਇਹਨੂੰ ਹੋਰੇ ਉੱਤੇ ਸਮਾਨ 'ਚ ਘੱਲਣ ਲੱਗੇ ਨੇ। ਪੂਰਾ ਹੈਵੀ ਸੀਨ ਹੈ। ਸਾਹਮਣੇ ਹਲਾਲ ਵੀ ਲੱਗਾ ਹੋਵੇ ਕਬਾਬ ਵਾਲਾ, ਤੇ ਉਧਰੋਂ ਪਾਣੀ ਆਉਂਦਾ ਲਹਿਰ ਵਾਲਾ, ਬੜਾ ਹੈਵੀ ਸੀਨ ਹੈ। ਉਹ ਬੜਾ ਆਬਸ਼ਾਰ ਲੱਗੀ ਹੈ, ਉੱਤੋਂ ਪਾਣੀ ਡਿੱਗ ਰਿਹਾ ਹੈ ਜੰਗਲਾਂ 'ਚੋਂ। ਉਧਰ ਵੀ ਪੂਲ ਹੈ, ਉਧਰ ਵੀ ਪੂਲ ਹੈ, ਹਰ ਪਾਸੇ ਪੂਲ ਹੀ ਪੂਲ ਹੈ। ਹੁਣ ਉਹ ਸਲਾਈਡ ਵਾਸਤੇ ਅਸੀਂ ਵੇਟ ਕਰ ਰਹੇ ਹਾਂ, ਦੋ ਮੁੰਡੇ ਖਿਲਾ ਰਹੇ ਆ। ਉਹ ਬਾਦਸ਼ਾਹ ਹੁਣ ਅਸੀਂ ਸਲਾਈਡ ਵਾਲੀ ਲਾਈਨ 'ਚ ਵੜ ਗਏ ਆ, ਸਲਾਈਡ ਲੈਣ ਲੱਗੇ ਆ ਪੀਲੇ ਵਾਲੀ। ਉੱਤੇ ਜਾ ਕੇ ਵੀ ਤੁਹਾਨੂੰ ਵਿਊ ਸ਼ੂ ਵਿਖਾਵਾਂਗੇ। ਤੇ ਇਹ ਲਾਈਨ 'ਚ ਅਸੀਂ ਲੱਗੇ ਆ, ਇਹ ਆਪਣੇ ਬੰਦੇ ਸਾਰੇ ਵੜ ਗਏ ਨੇ। ਤੇ ਅਸੀਂ ਹੁਣ ਯੈਲੋ ਵਾਲੀ 'ਚ ਜਾਵਾਂਗੇ, ਤੇ ਜਾ ਕੇ ਤੁਹਾਨੂੰ ਵਿਖਾਉਂਦੇ ਆ, ਵੀਡੀਓ ਵੀ ਬਣਾਵਾਂਗੇ। ਚੇਨ ਲਵਾਉਣ ਲੱਗ ਪਏ ਨੇ, ਸਾਡੀ ਵੀ ਚੇਨ ਲੱਥੇਗੀ, ਲੇਕਿਨ ਅੰਦਰ ਕਰ ਲਈਏ। ਓਕੇ ਹੋ ਗਿਆ ਸੀਨ, ਉੱਤੇ ਜਾ ਕੇ ਬਾਕੀ ਤੁਹਾਨੂੰ ਮਿਲਨੇ ਆ ਗੁੱਜਰ ਸੀ। ਓਕੇ ਓਕੇ। ਬਾਸ਼ੋ ਅਸੀਂ ਉੱਤੋਂ ਆਇਆ, ਪੂਰੀ ਚੱਸ ਆਈ ਹੈਵੀ ਸੀ, ਲੇਕਿਨ ਮੋਬਾਈਲ ਨਹੀਂ ਉੱਤੇ ਲੈ ਕੇ ਜਾਣ ਦਿੱਤਾ। ਇਸ ਵਾਰੀ ਮੋਬਾਈਲ ਕੁਛ ਕਰਾਂਗੇ ਉੱਤੇ ਲੈ ਕੇ ਜਾਈਏ ਤੇ ਫਿਰ ਲਈਏ। ਚੱਸ ਆਈ ਹੈ, ਮਜ਼ਾ ਆਇਆ। ਹੁਣ ਵਿਖਾਉਂਦੇ ਆ ਤੁਹਾਨੂੰ ਜਾ ਕੇ ਉੱਤੇ। ਦੂਸਰੇ ਦੇ ਵੀ ਬਾਦਸ਼ਾਹ ਯੈਲੋ ਵਾਲੇ ਤੇ ਵੀ ਲੈ ਲਈਏ। ਹੁਣ ਸਾਰਿਆਂ ਤੋਂ ਹੋ ਗਏ ਆ, ਹੁਣ ਅਸੀਂ ਜਾ ਰਹੇ ਹਾਂ ਉਧਰ ਦੂਜੇ ਪਾਸੇ ਨਹਾਉਣ ਨੂੰ ਲਈਏ। ਹੁਣ ਵਾਹਵਾ ਦੇਰ ਹੋ ਗਈ ਹੈ, ਸ਼ੁਗਲ ਮੇਲਾ ਕਰਦੇ ਤੇ ਹੁਣ ਮੇਰੀ ਸਲਾਹ ਪੈਸੇ ਲਾਏ ਨੇ, ਨਹਾਉਣ ਨੂੰ ਵੀ ਲਈਏ। ਹੁਣ ਅਸੀਂ ਦੂਜੇ ਪਾਸੇ ਜਾ ਰਹੇ ਹਾਂ, ਸਾਹਮਣੇ ਜਾ ਰਹੇ ਹਾਂ, ਉੱਥੇ ਜਾ ਕੇ ਨਹਾ ਧੋ ਕਰ ਲਈਏ। ਉੱਥੇ ਜਾ ਕੇ ਮਿਲਨੇ ਆ ਤੁਹਾਨੂੰ ਹੁਣ। ਓਕੇ।
ਕੈਫੇਟੇਰੀਆ ਸਾਰਾ, ਉਹ ਫੁਹਾਰੇ ਚੱਲਦੇ ਨੇ ਬੇ ਕੈਫੇਟੇਰੀਆ ਸਾਰਾ। ਇੱਧਰੋਂ ਹੁਣ ਅਸੀਂ ਪੂਲ ਵਾਲੀ ਸਾਈਡ ਵੱਲ ਜਾਂਦੇ ਆ। ਪੂਲ ਕਿੱਧਰ ਵਾਲਾ, ਇਹ ਸਾਹਮਣੇ ਪੂਲ ਹੈ। ਇੱਥੇ ਜਾ ਕੇ ਹੁਣ ਮੇਰੀ ਸਲਾਹ ਨਹਾ ਧੋ ਲਈਏ, ਮਾੜਾ ਮੋਟਾ ਨਹਾ ਵੀ ਲਈਏ, ਗਿੱਲੇ ਵੀ ਹੋਈਏ। ਆਹੋ ਵੈਸੇ ਨਾਏ ਨੇ ਤੇ ਮੇਰੀ ਸਲਾਹ ਹੁਣ ਨਹਾ ਲਈਏ ਮਾੜਾ ਮੋਟਾ। ਬਲੌਗ ਵੀ ਵਾਹਵਾ ਬਣ ਗਿਆ, ਸਾਰਾ ਕੁਝ ਵਹਾ ਵੂ ਛੜਿਆ ਤੁਹਾਨੂੰ। ਸ਼ਾਨੀ ਹਰੀ ਹਲੇ ਉੱਥੇ ਸਲਾਈਡ ਤੇ ਨਹੀਂ, ਸਲਾਈਡ ਲੈ ਕੇ ਤੇ ਇੱਧਰ ਆਉਣਗੇ। ਅਸੀਂ ਇੰਨੀ ਦੇਰ ਤੱਕ ਨਹਾ ਧੋ ਲਈਏ। ਅਸੀਂ ਜਾਂਦੇ ਹਾਂ ਅੰਦਰ, ਨਾਲੇ ਧੋਨੇ ਆ। ਵਾਸ਼ੋ ਪੂਲ ਚੋਂ ਅਸੀਂ ਆ ਗਏ ਆ। ਪੂਲ ਆ ਸਾਹਮਣੇ, ਇੱਥੇ ਹੁਣ ਨਹਾਉਣ ਲੱਗੇ ਆ। ਇਹ ਪਤਾ ਨਹੀਂ ਕੀ ਬੋਲੀ ਹੁੰਦੀ ਬਾਸ਼ੋ ਪੂਲ ਚ ਹੁਣ ਅਸੀਂ ਆ ਗਏ ਆ। ਨਹਾਈਆਂ ਧੋਈਆਂ ਕਰਨ ਲੱਗੇ ਆ। ਉਹ ਮੁੰਡੇ ਵੀ ਆ ਗਏ ਨੇ ਸਾਡੇ ਸਾਰੇ ਹੀ, ਨਹਾ ਧੋਣ ਲੱਗੇ ਆ ਅਸੀਂ। ਇੱਕ ਪਤਾ ਨਹੀਂ ਇਹਨਾਂ ਨੂੰ ਕੀ ਮਸਲਾ ਹੈ, ਜਦੋਂ ਵੀਡੀਓ ਸ਼ੁਰੂ ਕਰਨਾ ਉਦੋਂ ਬੋਲਣ ਲੱਗ ਪੈਂਦਾ ਹੈ। ਹੁਣ ਇੱਥੇ ਨਹਾਉਣ ਆ ਗਏ ਆ ਬਸ ਅਸੀਂ। ਚੈੱਕ ਕਰੋ, ਬਹੁਤ ਗਰਮੀ ਹੈ, ਬਹੁਤ ਹੀ ਲੱਗਦਾ ਗਰਮੀ ਹੈ। ਸਾਰਾ ਜਾਪਾਨ ਇੱਥੇ ਹੀ ਆ ਗਿਆ ਨਹਾਉਣ। ਉਹ ਬਸ ਪੂਲ ਤੋਂ ਹੋ ਗਏ ਆ ਅਸੀਂ ਫਾਰਗ। ਹੁਣ ਅਸੀਂ ਜਾ ਰਹੇ ਹਾਂ ਘਰ ਨੂੰ, ਰਵਾਨਾ ਹੋਣ ਲੱਗੇ ਆ। ਬੱਸ ਆਣੀ ਹੈ ਇੱਥੇ ਤੇ ਬੱਸ ਦਾ ਵੇਟ ਕਰਾਂਗੇ। ਉਹ ਉੱਥੇ ਖਲੋ ਕੇ ਸਾਹਮਣੇ ਸਟੇਸ਼ਨ ਹੈ, ਬੱਸ ਸਟਾਪ ਹੈ। ਬੱਸ ਦਾ ਵੇਟ ਕਰਨੇ ਆ ਤੇ ਫਿਰ ਜਾਂਦੇ ਆ ਆਪਣੇ ਪੂਨਾਵਾਸ਼ੀ ਸਟੇਸ਼ਨ ਤੇ। ਬੱਚੇ ਗਏ ਨੇ ਉੱਥੋਂ ਅੱਜ ਰੋਟੀ ਛੋਟੀ ਖਾ ਲਈਏ ਇੰਡੀਅਨ ਰੈਸਟੋਰੈਂਟ ਤੋਂ। ਉੱਧਰੋਂ ਰੋਟੀ ਛੋਟੀ ਖਾਂਦੇ ਆ, ਫਿਰ ਰੋਟੀ ਛੋਟੀ ਖਾ ਕੇ ਤੁਹਾਨੂੰ ਵਹਾ ਕੇ ਫਿਰ ਵਲੌਗ ਦਾ ਕਰਾਂਗੇ ਐਂਡ। ਹੁਣ ਤੁਹਾਨੂੰ ਜਾ ਕੇ ਮਿਲਦੇ ਆ ਪੂਨਾਵਾਸ਼ੀ ਸਟੇਸ਼ਨ ਤੇ। ਅਸੀਂ ਬਾਸ਼ੋ ਆਏ ਸੀ ਪੂਨਾਵਾਸ਼ੀ ਸਟੇਸ਼ਨ ਤੇ ਪਹੁੰਚ ਗਏ ਆ ਤੇ ਇੱਥੇ ਆਏ ਸੀ, ਚੱਲੇ ਹਾਂ ਮੁੰਬਈ ਐਕਸਪ੍ਰੈਸ ਤੇ ਰੋਟੀ ਖਾਣ। ਲੇਕਿਨ ਮੁੰਡੇ ਆਉਂਦੇ ਨੇ ਜੀ ਨਹੀਂ, ਅੱਜ ਅਸੀਂ ਪੀਜ਼ਾ ਖਾਣੇ ਆ। ਅਸੀਂ ਹੁਣ ਜਾ ਰਹੇ ਆ ਪੀਜ਼ਾ ਖਾਣ ਜਾ ਰਹੇ ਆ ਪੀਜ਼ੇ ਵੱਲ। ਲਓ ਜੀ ਬਾਸ਼ ਅਸੀਂ ਪਹੁੰਚ ਗਏ ਆ, ਰੈਸਟੋਰੈਂਟ ਪਹੁੰਚ ਗਏ ਆ। ਇੱਥੇ ਹੁਣ ਅਸੀਂ ਖਾਣਾ ਵਾ ਖਾ। ਲਓ ਬਾਸ਼ ਪੀਜ਼ੇ ਆ ਗਏ ਨੇ ਸਾਡੇ, ਹੁਣ ਅਸੀਂ ਪੀਣ ਲੱਗੇ ਆ। ਚੈੱਕ ਕਰੋ ਪੀਜ਼ੇ ਆ ਗਏ ਨੇ। ਸਾਰੇ ਬੱਚੇ ਇੱਕ ਇੱਕ ਮੰਗਾ ਲਿਆ ਤੇ ਪੀਣ ਲੱਗੇ ਨੇ। ਡਰਿੰਕਾਂ ਨਾਲ ਫੁੱਲ ਫ੍ਰੀ ਨੇ, ਜਿੰਨੀਆਂ ਮਰਜ਼ੀ ਪੀਓ। ਗੁੱਜਰ ਜੀ ਜਾਪਾਨ ਵਿੱਚ ਪਹਿਲੀ ਵਾਰੀ ਪੀਜ਼ਾ ਖਾਣ ਲੱਗੇ ਨੇ। ਹਾਂਜੀ ਗੁੱਜਰ ਜੀ ਠੀਕ ਹੈ ਪੀਜ਼ਾ? ਓਕੇ ਓਕੇ ਹੋ ਗਿਆ। ਅਰੁਣ ਸਾਹਿਬ ਓਕੇ ਵੇ? ਉਹ ਅਰੁਣ ਨੇ ਪਿੰਜ ਲਿਆ ਇੱਕ ਸਲਾਈਸ ਨਾ। ਲੋ ਜੀ ਖਾਣਾ ਛਾਣਾ ਆਹ ਖਾ ਲਿਆ। ਬੀਚ ਤੋਂ ਵੀ ਫਾਰਗ ਹੋ ਗਏ ਆ, ਪੂਲ ਤੋਂ ਵੀ ਫਾਰਗ ਹੋ ਗਏ ਆ। ਅੱਛਾ ਦਿਨ ਗੁਜ਼ਰ ਗਿਆ ਅੱਜ ਦਾ ਸਾਡਾ। ਤੇ ਹੁਣ ਅਸੀਂ ਜਾ ਰਹੇ ਹਾਂ ਘਰ ਵੱਲ, ਸਟੇਸ਼ਨ ਤੋਂ ਘਰ ਵੱਲ ਜਾ ਰਹੇ ਹਾਂ। ਪੀਜ਼ਾ ਸ਼ੀਜ਼ਾ ਵੀ ਖਾ ਲਿਆ, ਸਾਰੇ ਨਾਲ ਹੀ ਨੇ। ਤੇ ਇੱਥੇ ਹੀ ਅਸੀਂ ਵਲੌਗ ਦਾ ਕਰਾਂਗੇ ਐਂਡ। ਇੱਕ ਵਾਰੀ ਅੱਗੇ ਦੱਸਦਾ ਹੋਵੇ, ਇੱਥੇ ਹੀ ਕਰਾਂਗੇ ਹੁਣ ਵਲੌਗ ਦਾ ਐਂਡ। ਸਾਰੇ ਲਾਈਕ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ ਤੇ ਇਹ ਵੀਡੀਓ ਬਹੁਤ ਅੱਛੀ ਆਏਗੀ, ਲੱਗੇਗੀ ਤੁਹਾਨੂੰ। ਬਲਕਿ ਤੁਸੀਂ ਇੰਜੋਏ ਕਰੋ ਵੀਡੀਓ ਨੂੰ, ਫੁੱਲ ਵੇਖਣਾ ਹੈ ਤੇ ਲਾਈਕ ਸਬਸਕ੍ਰਾਈਬ ਸ਼ੇਅਰ ਵੀ ਕਰ ਦਿਆ ਜੇ। ਬਾਕੀ ਹੁਣ ਅਸੀਂ ਫੇਸਬੁੱਕ ਤੇ ਵੀ ਆ ਤੇ ਟਿਕਟੋਕ ਤੇ ਵੀ ਆ, ਉੱਥੇ ਵੀ ਲਾਈਕ ਸਬਸਕ੍ਰਾਈਬ ਕਰ ਦਿਆ ਕਰੋ। ਚਲੋ ਜੀ ਇੱਕ ਵਾਰੀ ਲਾਈਕ ਕਮੈਂਟ ਸਬਸਕ੍ਰਾਈਬ ਕਰੋ ਸਾਡਾ YouTube ਚੈਨਲ ਤੇ। ਓਕੇ, ਅੱਲਾ ਹਾਫਿਜ਼।